पहली पेशी यार छोटी जे पहली शक्का भाजिया मेरे तलवीर कहते मेरा बड़ी भी धरती का मुंडा कमाल ही कर गया भी चढ़ी जवानी से चल चढ़िया कदे ना कुछ रही हुसन जवानी ते मापे पैदी हुई पाल खेड़े मैदान विच कदू कदे पनी वाले की धरती दूजे पासे तवीर नीलिया वाली वे भज सुनू कहते भजा मार के पिछे पर रण गया एक जुड़ गया खेल के मैदान आ गया सामने कहते दीपू मेरे भी हो दीपू आ गया कहते नीले वाली की धरती का खिलाड़ी खेल के ग्राउंड बड़ा तगड़ा मैच दोनों टीमों का उधर कोटड़े वाला नंबरदार भी विशेष तौर पर पुजा हुआ है अज कहते मां कहते दुनिया जा रही है नंबरदार की चढ़त बड़ी है अज नंबरदार कोटड़े वाला भी पुजा हुआ है उधर पैदी हुई बात सामने दीपू उपरले दीपू एक राणी जुड़ चुका लव चरण ने फील्ड बढ़िया कर दी अपनी टीम के लिए एक राणी जरा जुड़ चुका है तवीर हम सारी गल देख रही है नौजवाना तलवीर की बड़ी चढ़त है पर अज कदू भी दुनिया नू दसी जांदा है पन्नी वाले वाला केड़ी उलाह दा नाम है अज कदू भी दुनिया नू दसी जांदा भी पन्नी वाले वाला कदू जिहड़ी चीज का नाम है मेरे वीरो खेड़े मैदान विच पैंदी हुई बाल उधर दीपू ओ भले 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 काजल पहला गाण बजा सी फिर पिछाणू ते पर एक तो साडे जुड़ गया ओवर समाप्त दसो जी रण के दे एक ओवर दे विच 11 रन हो गए एक ओवर दे विच पहली दे शक्का बजा सी पर पंज वाला पंजा दे बाटिया कदू ने आ गया काजल दीप सरा मेरे भी हो ये फेदर सरा का कहते काजल ब्रदर है जी बाल पाउनी है मुंडा कहते सिक्सर किंग बनिया पक्के गला दे मेले का यह है कहते पक्के दे मेले के सब तो वध छक्के लाउण वाला खिलाड़ी ये अब काजल दीप कहते पदी वाला मोरी का पेंड है थलर दे लागे करके कह सकते हैं देसू मलकाने दे लागे करके देसू योधे दे एरिया दे विच इधर तलवंडी साबो दे विच कल ਜੱਤਾ ਨਿਕਲ ਵਾਗੀ ਆਈ ਹੈ ਟੀਮ ਤਰਵੰਡੀ ਦੇ ਮੇਲੇ ਦੇ ਕਹਿੰਦੇ ਪੰਜੀ ਵਾਲੇ ਵਾਲੇ ਕੱਲ ਭਲੇ ਵਾਲੇ ਕਰਵਾ ਕੇ ਆਏ ਹੈ ਅੱਜ ਮੇਲਾ ਮਾਗੀ ਵਾਲੇ ਦਾ ਵਿੱਕੀ ਪ੍ਰਧਾਨ ਹੋਰਾਂ ਦਾ ਕਹਿੰਦੇ ਮੇਲਾ ਮੇਰੇ ਵੀ ਹੋ ਗੱਲਾਂ ਚੌਂਦੀਆਂ ਪ੍ਰਿੰਸ ਵਰਗੀਆਂ ਦੀਆਂ ਤਰਸੇਮ ਫੌਜੀ ਦੇ ਕੱਦੂ ਵਰਗਿਆਂ ਦਾ ਕਹਿੰਦੇ ਮੇਲਾ ਪੱਬੀ ਵਰਗਿਆਂ ਦੇ ਐਂ ਬੜੀ ਮਿਹਨਤ ਕੀਤੀ ਸੀਗੀ ਤੇ ਅੱਜ ਕਹਿੰਦੇ ਸ਼ੀਨੇ ਵਰਗਿਆਂ ਦੇ ਮੇਲੇ ਵੀ ਦੁਨੀਆਂ ਦੇ ਵਿੱਚ ਚੜ੍ਹਦਾ ਹੈ ਲਓ ਸਾਹਮਣੇ ਓਏ ਮੁੰਡਾ ਕਹਿੰਦਾ ਲਾਕਾ ਸ਼ੇਰਾਂ ਦਾ ਹੈ ਪੰਨੀ ਵਾਲੇ ਵਾਲਿਆ ਇਲਾਕਾ ਸ਼ੇਰਾਂ ਦਾ ਤੇ ਛੱਕਾ ਪੱਜ ਗਿਆ ਛੱਕਾ ਪੱਜ ਗਿਆ ਅਗਲੇ ਮੈਚ ਦੇ ਵੀ ਟੀਮਾਂ ਐਡਰ ਹੈ ਨਾ ਆਪਣੇ ਕੋਲ ਬਈ ਇਹ ਮੈਚ ਦੱਸਦੀ ਆਪਾਂ ਜਿੰਨੀਆਂ ਵੀ ਟੀਮਾਂ ਆ ਗਈਆਂ ਬਈ ਸੰਪਰਕ ਜ਼ਰੂਰ ਕਰ ਲੈ ਲਓ ਸਾਹਮਣੇ ਇੱਕ ਤਕੜਾ ਮੈਚ ਹੈ ਮੇਰੇ ਵੀ ਇੱਕ ਤਕੜਾ ਮੈਚ ਤੇ ਦੋ ਦਿਗਜ ਖਿਡਾਰੀਆਂ ਦੀ ਟੱਕਰ ਖੇਡ ਦੇ ਮੈਦਾਨ ਵਿੱਚ ਕਹਿੰਦੇ ਪਈ ਹੋਈ ਹੈ
ਇੱਕ ਸਿਰੇ ਦਾ ਮੈਚ ਦੇ ਤਿੰਨ ਖਿਡਾਰੀਆਂ ਦੀ ਕਹਿੰਦੇ ਟੱਕਰ ਉੱਧਰ ਸੋਨੇ ਵਾਲੀ ਮੁਰਗੀ ਤਾਰਾਂ ਤੇ ਵੱਜ ਗਈ ਬਾਲ ਡੈਡ ਹੋ ਗਈ ਜੀ ਤਾਰਾਂ ਤੇ ਲੱਗੀ ਬਾਲ ਡੈਡ ਹੋਏਗੀ ਇਹ ਸਾਰੀਆਂ ਟੀਮਾਂ ਦੇ ਸਾਰੇ ਖਿਡਾਰੀ ਇਹ ਨੋਟ ਕਰ ਲੈਣ ਦੂਜੀ ਓਵਰ ਦੀ ਖੇਡ ਖੇਡੀ ਜਾ ਰਹੀ ਮੇਰੇ ਵੀ ਉਧਰ ਕਾਜਲ ਦੀ ਤਾਈ ਦੇ ਸਾਹਮਣੇ ਆਏ ਹਾਏ ਆਏ ਹਾਏ ਹਾਏ ਮੇਰਾ ਬੱਬਾ ਲੈ ਮੈਂ ਤਾਂ ਅਜੇ ਹੱਥ ਹੀ ਫਿਰਦਾ ਬਿਜਲੀ ਦੀਆਂ ਤਾਰਾਂ ਦਾ ਜੋੜ ਨੰਗਾ ਹੀ ਖੜ ਗਿਆ ਆ ਵੀ ਜਿਹੜਾ ਹੱਥ ਲਾਉਂਦਾ ਤੇ ਕਰੰਟੀ ਵਹਿੰਦਾ ਅੱਜ ਮਨਜੀਤ ਲਹਿਣ ਮੈਣ ਦਾ ਖੇਡੇ ਤਾਰਾਂ ਦੇ ਜੋੜ ਨੰਗੀ ਛੱਡ ਗਿਆ ਹੈ ਮੇਰੇ ਵੀ ਲਹੋ ਖੇਡਿਆ ਸ਼ੋਰ ਦੇ ਬੱਲੇ ਜੋਤ ਵਾਹੇ ਖਾਲਸਾ ਜੀ ਐਂਡ ਜੋਤ ਨੇ ਵੀ ਕਹਿੰਦੇ ਕਮਾਲ ਹੀ ਕਰ ਦਿੱਤੀ ਹੈ ਤਲਵੀਰ ਤੇ ਫੈਸਲੇ ਪਹਿਲੇ ਆਊਟ ਹੋ ਗਿਆ ਜੀ ਤਲਵੀਰ ਇੱਧਰ ਲੈ ਲੋਕ ਜਗਦੀ ਤਲਵੀਰ ਲੈ ਕੇ ਸਾਡੇ ਕੋਲੇ ਇੱਧਰ ਲੈ ਲੋਕ ਜਗਦੀ ਬਈ ਅੰਪਾਇਰਾਂ ਦੇ ਫੈਸਲੇ ਦੀ ਤੂੰ ਕੋਈ ਨੀ ਮੰਨਦੇ ਬਹਿਣਗੇ ਬਈ ਹੋਰ ਮੈਂ ਪਹਿਲਾਂ ਵੀ ਬੋਲਿਆ ਸੀਗਾ ਜੇ ਮੈਂ ਨੇ ਕਹਿੰਦਾ ਮੱਝ ਚਿੱਟੀ ਹੈ ਤੇ ਚਿੱਟੀ ਖੜੀ ਹੈ ਆ ਜਾ ਵੀ ਤਸੀਂ ਕੋਈ ਗੱਲ ਨਹੀਂ ਕਿੰਨੇ ਦਿਨ ਹੋ ਗਏ ਦੋ ਵਾਰ ਤਸੀਂ ਨਹੀਂ ਮੈਂ ਇੱਥੇ ਖੜਾ ਸੀ ਇਧਰ ਮੁੜਿਆ ਨਾ ਜਦੋਂ ਇਸ ਵਿੱਚ ਵੀ ਆਪ ਹੀ ਚੱਲ ਪਿਆ ਦੋ ਵਾਰ ਤੇ 18 ਰਨ ਹੋ ਗਏ ਮੇਰੇ ਵੀ ਜੋ ਦੋ ਵਾਰ ਤੇ 18 ਰਨ ਹੋ ਚੁੱਕੇ ਬਾਕੀ ਇਧਰ ਚੱਲ ਪਿਆ ਕਹਿੰਦੇ ਪੱਟੀ ਵੀ ਆਊਟ ਕਰ ਦਿੱਤੀ ਹੈ ਤਾਂ ਬੈਟ ਸੋਚੇ ਵੀ ਹਾਂ ਸੰਦੀਪ ਨੇ ਕਹਿੰਦੇ ਪੱਟਾ ਖਿਡਾਰੀ ਆਊਟ ਕਰ ਦਿੱਤਾ ਦੀਲੇ ਵਾਲੀ ਦੀ ਟੀਮ ਦੀ ਕਹਿ ਸਕਦੇ ਆ ਰੀਵ ਦੀ ਹੱਡੀ ਕਹਿੰਦੇ ਟੁੱਟ ਚੁੱਕੀ ਹੈ ਮੇਰੇ ਵੀ ਪਰ ਹੁਣ ਦੀਪੂ ਤੈਨੂੰ ਕੁਝ ਕਰਨਾ ਪੈਣਾ ਹੁਣ ਦੀਪੂ ਨੂੰ ਕੁਝ ਕਰਨਾ ਪੈਣਾ ਮੇਰੇ ਵੀ ਬਾਲ ਪਾਉਣ ਲਈ ਕਹਿੰਦੇ ਖਿਡਾਰੀ ਫੇਰ ਗੱਗੂ ਆ ਗਿਆ ਕਹਿੰਦੇ ਪੰਜੀ ਵਾਲੀ ਦੀ ਧਰਤੀ ਆ ਵੀ 11 ਪਿੱਛੇ ਲੱਗ ਕਦੇ ਆਪਣੇ ਨੀ ਛੱਡੀ ਵੇ ਤਿਆਰ ਹੋ ਗਏ ਭਰਮ ਭੁਲੇਖੇ ਦਿਲੋਂ ਕੱਢੀ ਵੇ ਕਿ ਪਾਟ ਕੇ ਜੇ ਜ਼ਿੰਦਗੀ ਦੇ ਵੜ ਕੇ ਕਮਾਲ ਦੀ ਵਾਲ ਪਾ ਦਿੱਤੀ ਹੈ ਮੁੰਡੇ ਨੇ ਵਾਲ ਕਹਿੰਦੇ ਸਿਰੇ ਦੀ ਪਾ ਦਿੱਤੀ ਹੈ ਗੱਗੂ ਨੇ ਬਈ ਜੇ ਕੋਈ ਵੀ ਟੀਮ ਆਈ ਹੈ ਤੇ ਕੋਈ ਐਂਟਰੀ ਕਰਵਾਵੇ ਸਾਡੇ ਕੋਲ ਬਾਅਦ ਦੇ ਵਿੱਚ ਨਾ ਕਿਉਂ ਬਈ ਅਸੀਂ 11 ਵਜੇ ਆਈ ਬੈਠੇ ਸੀ ਸਾਡਾ ਮੈਚ ਕਿਉਂ ਨਹੀਂ ਹੋਇਆ ਜਿਹੜੀ ਟੀਮ ਦੀ ਐਂਟਰੀ ਹੋਵੇਗੀ ਮੈਚ ਉਸੇ ਹਿਸਾਬ ਨਾਲ ਹੋਣਗੇ ਜੇ ਕੋਈ ਵੀ ਟੀਮ ਆਈ ਹੈ ਬਈ ਤੇ ਜ਼ਰੂਰ ਐਂਟਰੀ ਕਰਵਾ ਲਵੇ ਬੇਨਤੀ ਹੈ ਭਰਾ ਬਣਗੇ ਜ਼ਰੂਰ ਟੀਮਾਂ ਜਿਹੜੀਆਂ ਐਂਟਰੀ ਕਰਵਾ ਲਓ ਸਾਡੇ ਕੋਲ ਬਾਲਕਾਂ ਦੇ ਪਾਉਣ ਲਈ ਖਿਡਾਰੀ ਫੇਰ ਤਿਆਰ ਵਾਲ ਤਿਆਰ ਹੈ ਇਹ ਹੈ ਗੱਗੂ ਕਹਿੰਦੇ ਪੰਜੀ ਵਾਲੇ ਦਾ ਉਧਰ ਫੇਰ ਮਨਜੀਤ ਫੇਰ ਦੇਖੋਗੀ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ ਕਿ ਮੁੰਦਰਾਂ ਦੇ ਵਿੱਚ ਤੇਰਾ ਮੂੰਹ ਦਿਸਦਾ ਵੀ ਮੈਂ ਜਿਹੜੇ ਪਾਸੇ ਦੇਖਾਂ ਮੈਨੂੰ ਤੂੰ ਦਿਸਦਾ ਵੀ ਮੈਂ ਜਿਹੜੇ ਪਾਸੇ ਦੇਖਾਂ ਮੈਨੂੰ ਤੂੰ ਦਿਸਦਾ ਅੱਜ ਬਾਲ ਪਿੱਛੇ ਹੀ ਪੈ ਗਈ ਮਨਜੀਤ ਉਹ ਭੱਜ ਗਏ ਮਨਜੀਤ ਭੱਲੇ ਉਧਰ ਇੱਕ ਤੋਂ ਦੋ ਇੱਕ ਤੋਂ ਰਾਜ ਹੋ ਗਏ ਦੋ ਸੋਨੂੰ ਵੀ ਆ ਗਿਆ ਕਹਿੰਦੇ ਆਸਟ੍ਰੇਲੀਆ ਵਾਲਾ ਬੜਾ ਧੰਨਵਾਦ ਹੈ ਸਾਡੇ ਭਰਾ ਦਾ ਐਂਡ ਕਹਿੰਦੇ ਮੰਨੀ ਪਰਮੰਨੀ ਟੀਮ ਹੈ ਪੰਨੀ ਵਾਲਾ ਮੋਰੀ ਕਹਿੰਦੇ ਨੀਲੇ ਵਾਲੀ ਨੇ ਕਹਿੰਦੇ ਦੀਪੂ ਨੇ ਸਾਹਮਣਾ ਕਰਨਾ ਹੁਣ ਗੱਗੂ ਦੀ ਆਵਾਜ਼ ਆ ਰਹੀ ਹੈ ਖੇਡ ਦੇ ਗਰਾਊਂਡ ਵਿੱਚ ਮੇਰੀ ਬਾਹਰ ਫੇਰ ਰਹੀ ਕਿੰਨੀਆਂ ਰਹੀਆਂ ਹੈ ਵੀ ਇੱਕ ਵਾਰ ਬਾਕੀ ਇੱਕ ਵਾਰ ਕਹਿੰਦੇ ਬਾਕੀ ਹੈ ਮੇਰੇ ਵੀ ਲਓ ਸਾਹਮਣੇ ਕਾਜਲ ਸ਼ਰਤ ਹੈ ਕੈਚ ਕਾਜਲ ਨੇ ਕਹਿੰਦੇ ਕੈਚ ਸ਼ਰਤ ਹੈ ਦੀਪੂ ਦਾ ਪਰ ਓਵਰ ਸਮਾਪਤ ਹੋ ਗਿਆ ਦੱਸੀ ਨੇ ਕਿਹਦੇ ਹੋ ਗਏ ਤਿੰਨ ਓਵਰ 21 ਰਨ ਹੋ ਗਏ ਜੀ ਤਿੰਨ ਓਵਰ ਕੋਈ ਨੀ ਅਮਰਸਾਣੇ ਦਾ ਮੈਚ ਪੰਜਾਂ ਤੇ ਕਰ ਲਿਆ ਅਮਰਸਾਣੇ ਵਾਲੇ ਦਾ ਮੈਚ ਪੰਜਾਂ ਤੇ ਕਰ ਲਿਆ ਬਲੋਡ ਕੋਲ ਕਹਿੰਦੇ ਜਾਂ ਮੱਛਰ ਕੋਲ ਕਹਿੰਦੇ ਮੰਨਣਾ ਤਾਂ ਬੜੇ ਹੈ ਨੀ
ਅਮਲ ਕਰਾਉਣਾ ਪੈਂਦਾ ਕਹਿੰਦੇ ਮਲੋੜ ਦੇ ਏਰੀਏ ਦੇ ਵਿੱਚ ਗਿੱਦੜ ਵਸਦਾ ਏਰੀਆ ਮੇਰੇ ਵੀ ਉਹ ਪਹਿਲਾਂ ਚੱਲਣਗੀਆਂ ਮਲੋੜ ਦੀ ਕਹਿੰਦੇ ਏਰੀਏ ਦੀ ਟੀਮ ਪੁੱਜੀ ਹੋਈ ਆ ਅਮਲ ਕਰਾਉਣਾ ਪੈਂਦਾ ਕਹਿੰਦੇ ਕਰਨ ਫਰਾਰ ਦਾ ਪੈਂਦਾ ਮੇਰੇ ਵੀ ਉਹ ਜਿਹੜਾ ਕੈਨੇਡਾ ਦੇ ਵਿੱਚ ਰਹਿੰਦਾ ਤੇ ਅੱਜਕੱਲ੍ਹ ਇੰਡੀਆ ਆਇਆ ਹੋਇਆ ਤੇ ਕਹਿੰਦੇ ਹਰ ਇੱਕ ਮੇਰੇ ਤੇ ਪੁੱਜਦਾ ਟਿਹ ਲੈ ਕੇ ਆਪਣੀ ਆ ਗਈ ਜਸ ਹਰਿਆਣਾ ਕੱਲ ਤੋਂ ਜਤਿੰਦਰ ਵਾਲੇ ਚੱਲਣਗੇ ਅੱਜ ਕੱਲ ਤੋਂ ਜਤਿੰਦਰ ਕੁਮਾਰ ਦੇ ਕਿਹੜੇ ਜਸ ਹਾਂ ਜਸ ਦਾ ਹੀ ਹੋਊਗਾ ਮਨਜੀਤ ਫੇਰ ਮੂਹਰੇ ਹੋ ਗਿਆ ਮੁੰਡਾ ਕਹਿੰਦੇ ਬਿਜਲੀ ਬੋਰਡ ਦੇ ਵਿੱਚ ਲੱਗਿਆ ਹੋਇਆ ਪਰ ਜਿਹੜਾ ਮੁੰਡਾ ਪਾਲਾ ਪਾਇਆ ਇੱਕ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੈ ਮੇਰੇ ਵੀਰ ਜਿਹੜਾ ਪਾਲਾ ਪਾਇਆ ਅਮਨਦੀਪ ਕਹਿੰਦੇ ਮੁੰਡਾ ਪੰਜਾਬ ਪੁਲਿਸ ਦੇ ਵਿੱਚ ਜੋਬ ਕਰਦਾ ਉਧਰ ਸਾਹਮਣੇ ਉਹ ਬੰਦੇ ਖੁਸ਼ੀਆ ਤੇ ਪੱਗ ਦੀ ਝਾਲਰ ਬਣ ਜਾਵਾਂ ਮੈਂ ਤੇਰੇ ਕਰਦਾ ਖੁਸ਼ੀਆ ਯਾਰਾ ਤੇ ਪੱਗ ਦੀ ਝਾਲਰ ਬਣ ਜਾਵਾਂ ਤੇਰੇ ਘਰਦਾ ਪੁਲਸੀਆ ਯਾਰਾ ਕਹਿੰਦੇ ਪੰਜਾਬੀ ਲੋਕ ਗੀਤਾਂ ਦੇ ਵਿੱਚ ਗੱਲਾਂ ਹੋਈਆਂ ਸੀਗੀਆਂ ਪਰ ਅੱਜ ਪੰਜਾਬ ਪੁਲਿਸ ਕਹਿੰਦੇ ਵਾਲਾ ਬਣਦੀ ਹੈ ਖੇਡ ਦੇ ਮੈਦਾਨ ਵਿੱਚ ਤੇ ਮੁੰਡੇ ਦੇ ਚਲਾਨ ਕੱਟ ਦਿੰਦਾ ਦੀਪੂ ਦਾ ਚਲਾਨ ਕਹਿੰਦੇ ਕੱਟ ਦਿੰਦਾ ਉਧਰ ਨੀਰਿਆ ਵਾਲੀ ਦਾ ਗੱਗੀ ਖੇਡ ਦੇ ਗਰਾਊਂਡ ਵਿੱਚ ਕਹਿੰਦੇ ਆ ਗਿਆ ਮੇਰੇ ਵੀ ਉਹ ਜੋਡੀ ਨੂੰ ਮੈਨੂੰ ਲੱਗਦਾ ਹਾਲੇ ਤੱਕ ਬਾਲ ਹੀ ਨੀ ਖੇਡਣ ਨੂੰ ਸਰੂਲ ਲੈਣਾ ਅਮਰ ਸੈਣਾ ਦੋਨੋਂ ਟੀਮਾਂ ਟਾਸ ਕਰਨ ਦੀ ਆ ਗਏ ਅਮਲ ਖਰਾਣਾ ਦੇ ਸਰੂਲ ਲੜਾ ਅਮਲ ਖਰਾਣਾ ਦੇ ਸਰੂਲ ਲੜਾ ਟੀਮਾਂ ਜਿਹੜੀਆਂ ਟਾਸ ਕਰਨ ਮੇਰੀ ਬੇਨਤੀ ਆ ਗਈ ਮੈਚ ਲਈ ਲੜਾ ਅਰੇ ਦੇਖਦੇ ਸਰੂਲ ਕਰਨਾ ਮੈਚ ਹੋਵੇਗਾ ਇਸ ਤੋਂ ਬਾਅਦ ਟੀਮਾਂ ਟਾਸ ਕਰ ਲੈਣਾ ਲਓ ਸਾਹਮਣੇ ਆ ਗਿਆ ਜੋਤੀ ਮੇਰੇ ਵੀ ਦੇ ਲੜੇ ਇਧਰ ਪੰਜਾਬ ਪੁਲਸੀਆ ਕਹਿੰਦੇ ਬਾਲ ਪਾਉਣ ਲਈ ਫੇਰ ਮਾਰਿਆ ਟਕੜਾ ਮਾਰਿਆ ਟਕੜਾ ਮਾਰੋ ਦੇ ਕਿੰਨੇ ਹੋ ਗਏ ਬਈ 24 ਰਨ ਇੰਨੇ ਗਰਾਂਤਾ ਨੀਲੇ ਵਾਲੇ ਨੰਬਰਦਾਰ ਦੇ ਪਹਿਲੇ ਜੀ ਬਣਾ ਦੇਣੇ ਹੈ ਇੰਨੇ ਗਰਾਂਤਾ ਕੋਟਲੇ ਵਾਲੇ ਦੇ ਪਹਿਲੇ ਜੀ ਪੂਰੇ ਕਰ ਦੇਣੇ ਹੈ ਇਹ ਵੀ ਗੱਲ ਪੱਕੀ ਆ ਵੀ ਕੋਟਲੇ ਵਾਲਾ ਨੰਬਰਦਾਰ ਅੱਜ ਆਇਆ ਤੇ ਕਿਸੇ ਗੱਲੋਂ ਹੀ ਆਇਆ ਹੋਵੇਗਾ ਕੋਟਲੇ ਵਾਲਾ ਜੀ ਅੱਜ ਆਇਆ ਤੇ ਕਿਸੇ ਗੱਲੋਂ ਹੀ ਆਇਆ ਹੋਵੇਗਾ ਸੱਤ ਪਰ ਕੋਣ ਟੀਮਾਂ ਮੈਂ ਡਿਸੀਜਨ ਆਪਣਾ ਨਾਲ ਲੈ ਕੇ ਹੁਣ ਇਹ ਵੀ ਹੈ ਸਾਰੇ ਪਿੰਡ ਚ ਚਰਚਾ ਹੋਵੇਗੀ ਵੀ ਨੀਲਿਆਂ ਵਾਲੀ ਅੱਜ ਪਹਿਲਾਂ ਹੀ ਹਰ ਕੇ ਗਈ ਹੈ ਪਰ ਮੈਨੂੰ ਲੱਗਦਾ ਵੀ ਹੋ ਚੁੱਕੀ ਹੈ ਲਾਰੇ ਲਾਰੇ ਡਲਾ ਮਾਰੋ ਦੇ ਕੋਲੇ ਜਾ ਕੇ ਅਗਲਾ ਬੈਟਸਮੈਨ ਵੀ ਹੱਟ ਪਿੱਛੇ ਤੇਰੇ ਜਿਹੇ ਵੀ ਫਿਰਦੇ ਉਹ ਮੈਂ ਤਾਂ ਉਂਗਲਾਂ ਤੇ ਦੁਨੀਆਂ ਨਚਾਈ ਹੋਈ ਹੈ ਜਸ ਹਰਿਆਣਾ ਕਾਸ ਕੋਈ ਲਾਈਵ ਤੇ ਫੇਸਬੁੱਕ ਤੇ ਜਰੀਏ ਕਹਿੰਦੇ ਦੁਨੀਆਂ ਦੇ ਵਿੱਚ ਦਿਖਾਇਆ ਜਾ ਰਿਹਾ ਇਸਦਾ ਮੇਲਾ ਲਓ ਸਾਹਮਣੇ ਲਓ ਚਰਨ ਤੇ
ਸੰਦੀ ਲਾਸਟ ਓਵਰ ਕਹਿੰਦੇ ਲਵ ਚਰਨੈਣ ਕੁਮਾਰ ਦਾ ਹੀ ਭਰਿਆ ਤੇ ਚਾਰੇ ਪਾਸੇ ਕਹਿੰਦੇ ਹੌਸਲਾ ਅਫਜਾਈ ਹੋਈ ਹੈ ਤਾੜੀਆਂ ਦੇ ਨਾਲ ਤੇ ਜੋਤ ਸੋਚ ਆਵੇਗਾ ਵੀ ਵੇਖੋ ਕੀ ਗਲਤੀ ਹੋਗੀ ਮੈਨੂੰ ਕਿਹੋ ਜਿਹੇ ਪਤਾ ਪੱਕੀ ਨਿਕਲੀ ਕੇ ਉੱਡਦੀ ਨੂੰ ਬਾਜ ਪੈ ਗਿਆ ਬੱਗੀ ਤਿੱਤਰੀ ਗਵਾਂ ਤੋਂ ਨਿਕਲੀ ਤੇ ਉੱਡਦੀ ਨੂੰ ਬਾਜ ਪੈ ਗਿਆ ਨਿਕਲਦਾ ਪਤਲ ਹੋ ਗਿਆ ਦੂਜੇ ਪਾਸੇ ਕਹਾਣ ਆ ਗਿਆ ਇੱਧਰ ਮੈਨੂੰ ਲੱਗਦਾ ਰੰਗੜ ਆ ਗਿਆ ਲਓ ਸ਼ੇਰ ਦੀ ਬਾਲ ਫੇਰ ਤੇ ਓਵਰ ਸਮਾਪਤ ਕਿੰਨੇ ਹੋ ਗਏ ਵੀ ਰਨ ਤੁਸੀਂ ਭਾਵੇਂ ਆ 25 ਅਗੇ 26 24 ਵਾਹ ਵੇ ਲਵ ਚਰਨ ਮੈਡਮ ਨੰਬਰ ਪਾਤਾ ਕਹਿੰਦੇ ਲਵ ਚਰਨ ਨੇ ਦੋ ਬੇਕਾਂ ਦੇ ਮੈਡਮ ਨੰਬਰ ਪਾਤਾ ਵੀ ਪਹਾੜੀ ਆ ਦਿੱਤਾ ਮੁੰਡੇ ਵੀ ਮੈਡਮ ਨੰਬਰ ਪਾ ਕੇ ਤਿੰਨ ਵੇ ਕਾਊਂਟ ਕਰ ਲਈਆਂ ਪਹਾੜੀ ਆ ਦਿੱਤਾ ਲਵ ਚਰਨ ਦੀ ਜਲਦੀ ਆ ਜਾਓ ਜੀ ਟੀਮ ਫੀਲਡਿੰਗ ਦੇ ਲਈ ਜਲਦੀ ਨੀਲੇ ਵਾਲੀ ਦੀਪ ਤਲਵੰਡੀ ਰਾਨੀ ਬਣਦੀ ਇੱਥੇ ਕੋਈ ਆ ਗਈ ਡਿੱਗੇ ਕੋਲ ਨਹੀਂ ਹੈ ਉਹਦੇ ਵੱਜਦੇ ਟੱਪੀ ਦੀ ਹੋ ਸਕਦੇ ਨਾ ਜੇ ਪਤਾ ਲੱਗਦੀ ਹੈ ਛੱਕਾ ਹੋ ਗਿਆ ਸਾਹਮਣੇ ਕਿੱਕਰ ਦੇ ਉੱਤੇ ਮਾਰ ਚੁੱਕੇ ਚੁੱਕੇ ਲੱਗੇ ਵਿੱਚ ਵਿਕਣ ਸਾਹਮਣੇ ਲੱਗਦੇ ਸਾਹਮਣੇ ਛੱਕਾ ਲੱਗਿਆ ਯਾਰ ਤੂੰ ਬੋਲ ਟੁੱਟ ਗਈ ਫਿਰ ਇਹ ਛੱਕਾ ਹੋ ਗਿਆ ਉਹ ਕਹਿੰਦੇ ਉਹ ਜਿਹੜੇ ਪਹਿਲਾਂ ਇੱਕ ਵਾਰ ਦੱਸੀ ਤੀ ਇੱਕ ਵਾਰ ਠੀਕ ਹੈ ਵੈਸੇ 25 ਰਨਾਂ ਦਾ ਟਾਰਗੇਟ ਹੈ ਫਿਰ ਦੇ ਮੈਦਾਨ ਵਿੱਚ ਕਹਿੰਦੇ ਵਾਲੇ ਮੋਰੀ ਕੇ ਦੀ ਟੀਮ ਨੂੰ ਅਮਰਸਰਾਂ ਦੇ ਸਰੂਰਗੜ ਦੀਆਂ ਟੀਮਾਂ ਜਿਹੜੀਆਂ ਤਿਆਰੀ ਫੜਨ ਅਮਰਸਰਾਂ ਦੇ ਸਰੂਰਗੜ ਕਰਨ ਬਰਾੜ ਵੀ ਆਇਆ ਹੋਇਆ ਕਹਿੰਦੇ ਅਮਰਸਰ ਦੀ ਧਰਤੀ ਦਾ ਜੀ ਵੀ ਯਾਰੀ ਹੈ ਕਹਿੰਦੇ ਵਜ਼ੀਰ ਅਲੀ ਖਾਨ ਦੇ ਨਾਲ ਉਸਤਾਦ ਦੇ ਨਾਲ ਕਹਿੰਦੇ ਯਾਰੀ ਹੈ ਕੁਲਵਿੰਦਰ ਬਰਾੜ ਦੇ ਨਾਲ ਤੇ ਗੁਰਪ੍ਰੀਤ ਚੱਠੇ ਵਾਲੀ ਨਾਲ ਕਹਿੰਦੇ ਭਾਈਆਂ ਵਾਲਾ ਪਿਆਰ ਹੈ ਜੇ ਕਰਨ ਬਰਾੜ ਕੈਨੇਡਾ ਵੀ ਪੁੱਜਿਆ ਹੋਇਆ ਸਾਡਾ ਵੀਰ ਵੱਡਾ ਧੰਨਵਾਦ ਹੈ ਲਓ ਸਾਹਮਣੇ ਕਹਿੰਦੇ ਕੌਣ ਆ ਗਿਆ ਮੇਰੇ ਵੀਰ ਵੀ ਸਾਨੂੰ ਦੱਸਣਾ ਨੀ ਪੈਂਦਾ ਅਸੀਂ ਕੌਣ ਹੁੰਦੇ ਹਾਂ ਕਿ ਸਾਨੂੰ ਦੱਸਣਾ ਨੀ ਪੈਂਦਾ ਅਸੀਂ ਕੌਣ ਹੁੰਦੇ ਹਾਂ ਇਹ ਨੰਬਰਦਾਰ ਕਹਿੰਦੇ ਗੋਲੜੇ ਕੌੜੇ ਦੀ ਧਰਤੀ ਦਾ ਗਗਨਦੀਪ ਸਿੰਘ ਭੁੱਲਰ ਪਰਿਵਾਰ ਦਾ ਇਹ ਗੋਲੜੇ ਦਾ ਕਹਿੰਦੇ ਨੰਬਰਦਾਰ ਆ ਗਿਆ ਮੇਰੇ ਵੀਰ ਜਲਦੀ ਦੇ ਨਾਲ ਬਾਲਾਂ ਪਹੁੰਚੀਏ ਕਰੀਏ ਜੀ ਆਪਾਂ ਮੈਚ ਪਲੇ ਕਰਾ ਲਈਏ ਜਲਦੀ ਦੇ ਨਾਲ ਗੋਡੜੇ ਕੌੜੇ ਦਾ ਨੰਬਰ 4 ਤੇ ਨਾਲ ਆ ਗਿਆ ਕਹਿੰਦੇ ਗੱਜੂ ਅਗਲਾ ਬੈਟਸਮੈਨ ਆ ਗਿਆ ਵੀ ਗਰਾਊਂਡ ਦੇ ਵਿੱਚ ਆ ਗਿਆ ਜੀ ਕਾਜਲਦੀਪ ਵੀ ਆ ਗਿਆ ਤੇ ਵੱਡਾ ਧੰਨਵਾਦ ਹੈ ਸਾਰੀਆਂ ਟੀਮਾਂ ਦਾ ਸੰਪਰਕ ਕਰ ਲੈ ਜੀ ਟੀਮਾਂ ਜਿੰਨੀਆਂ ਵੀ ਆ ਗਈਆਂ ਐਂਟਰੀ ਕਾਊਂਟਰ ਤੇ ਇੱਕ ਵਾਰੀ ਸੰਪਰਕ ਜ਼ਰੂਰ ਕਰ ਲੈਣ ਨੰਬਰਦਾਰ ਨੇ ਕਹਿੰਦੇ ਸਾਹਮਣਾ ਕਰਨਾ ਤਲਵੀਰ ਦੀ ਪਾਲ ਪੈਣੀ ਹੈ ਖੇਡ ਦੇ ਮੈਦਾਨ ਵਿੱਚ ਕਹਿੰਦੇ ਤਲਵੀਰ ਦੀ ਬਾਲ ਪੈਣੀ ਮੇਰੇ ਵੀ ਦਿਓ ਦੱਦੀ ਬਾਲ ਪਰਿਵਾਰ ਦਾ ਖਿਡਾਰੀ ਕਹਿੰਦੇ ਬਾਲ ਪਾਉਣ ਦੇ ਲਈ ਤਿਆਰ ਹੈ ਦੂਜੇ ਪਾਸੇ ਕੋਟੜੇ ਕੌੜੇ ਦਾ ਨੰਬਰਦਾਰ ਇਹਦੀ ਵੀ ਕਹਿੰਦੇ ਚੜ੍ਹ ਤਾਂ ਮੇਰੇ ਵੀ ਦਿਓ ਨੰਬਰਦਾਰ ਨੂੰ ਕਹਿੰਦੇ ਦੁਨੀਆਂ ਜਾਣਦੀ ਹੈ ਮੁੰਡੇ ਨੇ ਕਹਿੰਦੇ ਧੰਨ ਧੰਨ ਗਵਾਈਆ ਕਾਸਕੋ ਦੇ ਪੱਟੇ ਕੱਪਾਂ ਦੇ ਤਲਵੀਰ ਕਹਿੰਦੇ ਦੀਲੇ ਵਾਲੀ ਦੀ ਧਰਤੀ ਹੈ ਕਹਿੰਦੇ ਮੁੰਡੇ ਦਾ ਬੜਾ ਨਾਮ ਹੈ ਕਾਸਕੋ ਦੇ ਵਿੱਚ ਬੜੀ ਚੜ੍ਹਤ ਹੈ ਕਹਿੰਦੇ ਖਿਡਾਰੀ ਦੀ ਖੇਡ ਦੇ ਗਰਾਊਂਡ ਵਿੱਚ ਇੱਕ ਤਗੜੀ ਟੱਕਰ ਉਧਰ ਕੋਟੜੇ ਵਾਲਾ ਅੱਜ ਕਿਸੇ ਗੱਲੋਂ ਹੀ ਆਇਆ ਹੈ ਕੋਟੜੇ ਵਾਲਾ ਅੱਜ ਕਿਸੇ
ਗੱਲ ਆਇਆ ਸਾਡੇ ਚਾਰ ਜੋੜ ਦਿੱਤੇ ਆ ਮੁੰਡੇ ਨੇ, ਸਾਡੇ ਚਾਰ ਜੋੜ ਦਿੱਤੇ ਆ ਪੰਜੀ ਵਾਲੀ ਦੀ ਟੀਮ ਦੇ ਲਈ। ਅਮਲ ਖਰਾ ਦੇ ਸਰਦੂਲਗੜ ਇਹ ਟੀਮਾਂ ਤਿਆਰੀ ਫੜਨ ਅਗਲੇ ਮੈਚ ਦੀ, ਅਮਲ ਖਰਾ ਦੇ ਸਰਦੂਲਗੜ ਉੱਧਰ ਪਾਈ ਹੋਈ ਮਾਰ, ਵਾਹੇ ਤਲਵੀਰ ਵਾਹੇ ਤਲਵੀਰ, ਇਹ ਹੈ ਟੀਲਿਆਂ ਵਾਲੀ ਦੀ ਧਰਤੀ ਲੱਗ ਗਏ ਤਲਵੀਰ ਧਰਤੀ ਨਾਲ ਮੇਰੇ ਵੀ ਕਿੱਧਰ ਕਰ ਕੀ ਹੈ ਨਾ ਅਮਨਦੀਪ ਕਹਿੰਦੇ ਲੱਕੜਾਂ ਵਾਲੀ ਤੋਂ ਵੀ ਜੁੜਿਆ ਹੋਇਆ ਸਾਡਾ ਵੀਰ ਜਿਹਦੀ ਯਾਰੀ ਹੈ ਕੋਟਲੇ ਵਾਲੇ ਨੰਬਰਦਾਰ ਦੇ ਨਾਲ, ਤੇ ਨੰਬਰਦਾਰ ਨੂੰ ਵੀ ਕਹਿੰਦੇ ਬੈਸਟ ਵਾਲੀਆਂ ਦਵਾਵਾਂ ਭੇਜਦਾ ਸਾਡਾ ਵੀਰ। ਲਓ ਸਾਹਮਣੇ ਫੇਰ ਫੜੇ ਇਹਦੇ ਕੈਚ ਛੱਡੋਗੇ ਤਾਂ ਇਹਨੇ ਇੱਕ ਓਵਰ ਦੇ ਵਿੱਚ ਹੀ ਤੋੜ ਦੇਣਾ, ਨੀਲਿਆਂ ਵਾਲੀ ਨੂੰ ਇਹਨੇ ਇੱਕ ਓਵਰ ਦੇ ਵਿੱਚ ਹੀ ਤੋੜ ਦੇਣਾ। ਕਿੰਨੇ ਨਾਲ ਹੋ ਗਏ ਇੱਕ ਓਵਰ ਦੇ ਵਿੱਚ ਰੱਸੀ ਲਾ ਦੇ ਇੱਕ ਓਵਰ ਤੇ 12 ਰਨ 13 ਰਨ ਬਾਕੀ ਰਹਿ ਗਏ ਮੇਰੇ ਵੀਰ। ਕਹਿੰਦੇ ਬਾਬੇ ਮਾਨ ਨੇ ਗੱਲਾਂ ਕੀਤੀਆਂ ਸੀਗੀਆਂ ਵੀ 13 ਦੋਣਾ 26 ਆ ਤਾਂ 26 ਰਹਿਣ ਦੇ, ਵੀ ਸਾਡੀ ਜਿੱਥੇ ਲੱਗੀ ਆ ਤਾਂ ਲੱਗੀ ਰਹਿਣ ਦੇ, ਵੀ ਲੋਕਾਂ ਭਾਣੇ ਠੱਗੀ ਆ ਤਾਂ ਠੱਗੀ ਰਹਿਣ ਦੇ, ਵੀ 13 ਦੋਣਾ 26 ਆ ਤਾਂ 26 ਰਹਿਣ ਦੇ, 13 ਰਨ ਬਾਕੀ ਰਹਿ ਗਏ ਮੇਰੇ ਵੀਰ 24 ਬਾਲਾਂ ਦੇ ਵਿੱਚ, 13 ਰਨ ਬਾਕੀ ਹੈਗੇ 24 ਬਾਲਾਂ ਦੇ ਵਿੱਚ ਆ ਗਿਆ। ਕਹਿੰਦੇ ਜੋਤੀ ਕਿੰਗਰੇ ਦੀ ਧਰਤੀ ਦਾ ਮੇਰੇ ਵੀਰ, ਐਡੀ ਹੋਈ ਬਾਲ ਦੇ ਫੈਸਲੇ ਟਾਰਗੇਟ ਕਿੰਨਾ ਹੈ ਵਾਇਲਡ ਹੋ ਗਏ ਮੇਰੇ ਵੀਰ, 13 ਰਹਿ ਗਏ ਵੀਰੇ। ਅਗਲਾ ਮੈਚ ਜੀ ਟੌਸ ਹੋ ਗਿਆ ਸਰਦੂਲਗੜ੍ਹ ਦੇ ਅਮਲ ਖਾਣੇ ਦਾ, ਇਹ ਟੀਮਾਂ ਜਿਹੜੀਆਂ ਤਿਆਰੀ ਦੇ ਵਿੱਚ ਰਹਿਣਗੀਆਂ ਮੇਰੀ ਬੇਨਤੀ ਹੈ। ਟੌਸ ਹੋ ਗਿਆ ਜੀ ਅਮਲ ਖਾਣੇ ਦੇ ਸਰਦੂਲਗੜ੍ਹ, ਲਓ ਸਾਹਮਣੇ ਬਾਲ ਕਹਿੰਦੇ ਪੈਗੀ ਮੇਰੇ ਵੀਰ, ਬਾਲ ਕਹਿੰਦੇ ਪੈਗੀ ਆ ਕੇ ਦੂਣੇ ਸ਼ਾਟ ਖੇਡ ਦਿੱਤਾ ਹੈ, ਪਰ ਐਨ ਕਮਾਲ ਦੀ ਬਾਲ ਹੈ ਕਹਿੰਦੇ ਜੋਤੀ ਹੈ ਕੇਂਦਰਾ ਕਹਿੰਦੇ ਪਿੰਡ ਹੈ ਜੋਤੀ ਦਾ, ਤੇ ਐਨ ਬੜੀ ਕਹਿੰਦੇ ਚੜ੍ਹਦਾ ਮੁੰਡੇ ਦੀ ਖੇਡ ਦੇ ਮੈਦਾਨ ਵਿੱਚ, ਵੀ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ ਪਿੱਛੋਂ ਵਾਰ ਖੰਡੇ ਨਾਲ, ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ, ਸ਼ੌਕ ਨਾਲ ਪਿਆਰ ਨਾਲ ਲਾਲਚ ਜਾਂ ਝੰਡੇ ਨਾਲ, ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ। ਇੱਕ ਰਾਣੇ ਜੁੜ ਚੁੱਕਿਆ ਸਾਹਮਣੇ ਕੋਟਲੇ ਵਾਲਾ ਫੇਰ ਆ ਗਿਆ, ਇਹ ਰਾਮਪੁਰੇ ਫੂਲ ਦੇ ਏਰੀਏ ਦਾ ਖਿਡਾਰੀ ਮੁੰਡਾ, ਕਹਿੰਦੇ ਨੰਬਰਦਾਰ ਤੇ ਬਹਾਲ ਡੈਡ ਹੋਈ ਬਾਈ, ਲਾਈ ਵਾਲੇ ਸ਼ਹਿਰ ਦੇ ਡੈਡ ਹੈ, ਤਾਰਾਂ ਦੇ ਵਿੱਚ ਬਾਹਰ ਡੈਡ ਹੈ ਬਾਈ, ਜੇ ਕਿੱਕਰ ਦੇ ਲੱਗਦੀ ਹੈ ਤਾਂ ਖੰਭੇ ਦੇ ਲੱਗਦੀ ਹੈ, ਤੇ ਭਾਜੀਏ ਰਣ ਪੂਰੇ ਕਰਦੇ ਬਹਿਣਗੇ। ਰਨ ਜੁੜ ਗਏ 6, ਰਨ ਜੁੜ ਗਏ 6 ਦੇ ਬਾਈ, ਕਿੰਨੇ ਰਹਿ ਗਏ ਮਾਸਟਰ ਜੀ ਦੱਸੋ ਜਰਾ, ਭਗਵਾਨ ਜੀ 20 ਹੋ ਗਏ ਜੇ 5 ਹੀ ਰਹਿ ਗਏ, 5 ਰਹਿ ਗਏ। ਕੋਟਲਾ ਕੌੜਾ ਪਿੰਡ ਹੈ ਕਹਿੰਦੇ ਮੇਰੇ ਵੀਰ, ਬਾਲਿਆਂ ਵਾਲੀ ਕੋਟਲਾ ਕੌੜਾ ਲਹਿਰਾ ਮੁਹੱਬਤ, ਝੰਡੂਗੇ ਦੇ ਨਾਲ ਹੀ ਕਹਿੰਦੇ ਚੰਗ ਹੀਰਾ ਸਿੰਘ, ਚੰਗ ਰਾਮ ਸਿੰਘ ਵਾਲਾ, ਚੰਗ ਫਤਿਹ ਸਿੰਘ ਵਾਲਾ, ਬੜੇ ਪ੍ਰਸਿੱਧ ਇਹ ਪਿੰਡ ਹੈ। ਆ ਮੁੰਡਾ 1 ਰਹਿ ਗਿਆ ਵੀਰੇ, ਜ਼ਿੰਦਗੀ ਟੀਮ ਹੈ ਯਾਰ, ਕੀ ਰਹਿ ਗਿਆ ਆਇਓ ਨਿਕਲ ਜਾਇਓ, 18 ਦੇ ਵਿੱਚ 1 ਹੀ ਰਹਿ ਗਿਆ।